दूसरा पे एकांगी, एकांगीकार संत सिंह सिखो। ये कुछ पात्र से, क्योंकि पात्रा बारे मैं थानू ऑलरेडी दस्या होया सी कि इहदे विच निहाल कौर है जो कि सुखदेव दी मां है, ठीक है, ते मनजीत सुखदेव दी पत्नी ते निहाल कौर दी नू, ठीक है, जिहड़ी स्टार्टिंग एकांगी है, काफी हद तक हाफ एकांगी जिहड़ी है वो इन्हां दोनों दे विचकार ही चल रही है, निहाल कौर ते मनजीत दे विचकार, ठीक है। देन है सुखदेव, मनजीत दा पति ते निहाल कौर दा बेटा, ठीक है। फिर एकांगी दे मिड विच सुखदेव सिंह दी एंट्री हुंदी है, ठीक है, वो अपनी नौकरी तो लुधियाने तो आ जांदा है। ए हन मुख पात्र जिन्होंने अगे जाके आपां पात्र चित्रण भी करना है, ठीक है। देन इहदे नाल ही कुछ सहायक पात्र हन, सहायक पात्र दे विच गुरदित सिंह, इहदा एंड ते जाके थोड़े बहुत डायलॉग्स ने, निहाल कौर दा पति है, सुखदेव दा पिता है, ठीक है, निहाल कौर दा पति। देन है सुखदेव कौर, इहदे भी एंड विच जाके आ रहे ने डायलॉग्स, सुखदेव कौर निहाल कौर दी कुड़ी ते सुखदेव दी भैण, बेटा तुहानू वन वर्ड दे लई पुछे जा सकते ने, ठीक है, इसलिए मैं तुहानू इन्हां दी इंट्रो दे रही हां। ठीक है, देन एक नाम आया है जस्ट, ए हन दोनों सहायक पात्र, एक बस नाम है बलवंत सिंह, इहदा कोई डायलॉग नहीं है, क्लियर है, ये सिर्फ नाम ही मेंशन है, वो भी चिट्ठी दे विच, ये सुखदेव कौर दा पति है। सो ये हन पात्र, पात्रां दी जान पछाण तुहानूं पता होनी चाहीदी है किहदा किहदे नाल की रिलेशन है। ओके, एकांगी, ठीक है, दृश्य है कि रसोई दा दृश्य है, चुल्हे चौंके दा दृश्य है, जिथे मनजीत दोपहर दी रोटी पानी दा इंतजाम करदी है ते उहदी सासू नूं गल्लां गल्लां विच ही काफी सारे ताने मैणे मारदी रहिंदी है, ठीक है। सो देखी चलो नाल नाल, और जिहड़े इंपॉर्टेंट लाइन्स ने उहनां नूं अंडरलाइन कर लो। निहाल कौर रोज़ कुरलानियां लई रोटी टुक वेले सिर कर लिया कर, पर इस बहू दे दीदे नहीं वड़दी, देख तां सही किड्डे तू पचड़ी चढ़ाई है, ये हजे सब्जी चीरदी फिरदी है, मतलब उहनूं रोज़ कहिंदी है रोटी टुक, मतलब रोटी दा काम समय सिर कर लिया कर। मनजीत, कोई नहीं मां जी, एडा कुवेला नहीं होया, कुवेला ये आपां अगेत्र विच कीता है ना, कु ठीक है मतलब माड़ा, वेला ही है, 10 ही बजे ने अजे, मैं 11 बजे नूं रोटी टुक एन तैयार कर दूं, बापू जी तां 12 बजे तों पहला नहीं खांदे रोटी। निहाल कौर, वजे देख देख के ही पैर करदी है, 10 नहीं वजे हाले, धुप तां देख किथे आ चली है। मनजीत, रुत बदल रही है मां जी, सूरज हुण छेती चढ़ जांदा है। निहाल कौर, घड़ी दे गया वजे देखण नूं, पता नहीं की सिर पा लिया मुंडे दे, असां तां उमरां नंगा लईआं, कदे घड़ी कुड़ी नहीं सी देखी, ते ना सानूं इह देखणी आउंदी है, धुप दे हिसाब सारे काम कर लईदे, ठीक है, कि पहलां पहलां बजुर्ग की सी उहनां कोल घड़ियां नहीं सी हुंदियां, उह सिर्फ सूरज दे चढ़ गया जदों उदों अंदाजा ला लैंदे सी किन्ना टाइम हो गया, या सूरज थोड़ा जिहा ਹੋਰ ਅੱਗੇ ਹੋ ਗਿਆ ਫੇਰ ਕਹਿ ਦਿੰਦੇ ਸੀ ਦੁਪਹਿਰ ਦੇ 12 ਵਜੇ ਆ, ਠੀਕ ਹੈ, ਉਹ ਸਾਰਾ ਕੁਛ ਸੂਰਜ ਦੇ ਅਕੋਰਡਿੰਗਲੀ ਕਰਦੇ ਸਨ, ਪਹਿਲੇ ਪਹਿਲੇ ਸਮਿਆਂ ਦੇ ਵਿੱਚ
टाइम टूइम देखना तो किसी को आता नहीं, घड़ी देखना भी घड़ी तो है ही नहीं सी पहली गल है, ठीक है। सो क्योंकि वह पुराने ख्यालात की है इसलिए वह घड़ी को देखना बिल्कुल भी पसंद नहीं करती। सो नाल ही बेटा मैं ना थानू पात्रां दे कुछ कुछ पॉइंट्स बोली जावांगी, ठीक है, उन्होंने नोट करी जायो और जो आप पात्र चित्रण करांगे फिर आप इन्हों डिस्कस कर लवेंगे, ठीक है। सो पहला है निहाल कौर का पॉइंट आ रहा है पुराने ख्यालों वाली, ठीक है। मनजीत हस के तुसी भी कड़ी देखनी सीख लो माँ जी। निहाल कौर हाँ हूँ सिखावेंगी मैनू कड़ी देखण, होर भी बहुत कुछ सिखावेंगी। मनजीत गल नू हास्य विच पाउण लई होर तुहानू की सीखण दी लोड़ है माँ जी, सुख नाल सारा टब्बर तुहाडे अनुसार चलदा है। एक मैं ही जरा मत दी हौली हाँ, एक मैं ही हाँ जिहनू थोड़ी बहुती समझ नहीं है, बाकी तां जिद्दां तुसी कहिंदे हो सारे तुहाडे अकॉर्डिंगली ही चलदे हन, ठीक है। सो मनजीत दा इत्थे इक पात्र दा पॉइंट आ रहा है कि वह हासे मजाक वाली है मनजीत, ठीक है, सस की गल का बुरा ना मनन वाली, हासा मजाक करने वाली, राइट। निहाल कौर चलदा अनुसार टब्बर, तेनू बुरा लगता है कि बई मुंडा मेरे कहने विच क्यों है, सिखा ली हूँ आ जाऊगा। ता मनजीत मैं की सिखाना माँ जी, मैनू कोई दुख है तो हड़े राज विच, ते फिर मैं कौन आ सिखाण वाली इन्ने पढ़िया लिखिया नू, उन्हां तो दुनिया सीखती है। निहाल कौर तिल तो बथेरा लानी है, तिल मतलब जोर, कि तू ओ मनजीत को कहती है कि तू पूरा जोर लानी है कि तू अपने पति नू अपने बस विच कर ले, पर मुंडा तेरे बस विच नहीं हुंदा, मेरा पुत है नहीं सिटदा मेरी गल, मतलब मेरी गल नू पलटदा नहीं है, तेरे वल्लों तो कोई कसर नहीं। मनजीत क्यों मैं की करती हाँ, मैं तुहाड़ी कोई गल सुटदी हाँ बई, उन्हां नू सुटण लई आखां। निहाल कौर आख लई आजूगा परसों नू, तिन्ना चौहां दिनां दी बथेरे अचने पछने करदी है, सोहणी बण के दिखावेंगी उहनू। अचने पछने मतलब बड़े नखरे जे, ठीक है। मनजीत माँ जी ये भला की गल कीती तुसी, उहनां नू ना सोहणी बण के दिखावां तो होर किहनू दिखावां। निहाल कौर चंगा जवाबों नहीं तू खुंजदी, जवाब हरेक गल का तुरंत देण जाणदी है, गोभी देख किड्डी किड्डी कट्टी है, डंगरां नहीं खाणी इह। हुण इत्थे मनजीत कौर का एक होर पॉइंट डिस्कस हो रहा है कि मनजीत हाजिर जवाबी है, हाजिर जवाबी मतलब वह मखौलिया भी है, हाजिर जवाबी उन्हों फटाफट ही अपनी गल का दूसरे को जवाब देना आता है, ठीक है। निहाल कौर का एक होर पॉइंट कि वह नूह के कामों में नुक्स कढ़ण वाली, ठीक है, कि वह हर छोटे छोटे काम के सब्जी देख कि किड्डी वड्डी चीरी हुई है, हर एक काम में वह नुक्स कढ़ती फिरती है। मनजीत नहीं माँ जी, बापू जी बहुत ही छोटी कट्टी हुई पसंद नहीं करते। निहाल कौर बापू जी यह कहें ने, बापू जी वह कहें ने, बापू जी की कहे हूँ सियाण आदमी, वड्डी कट दिनी है तो वड्डी खा लैंदा है, साढ़े समय तो बापू जी भी बथेरा चढ़ते तो चढ़ता सी, साढ़े को कितने सब्जी भाजी में कोई नुक्स रह जाता सी तो थाल मत्थे मारते सी, अजकल दिया नूहां तो सहुरिया भी डरा लेंदियां ने, ठीक है। एक होर पॉइंट लिख लो कि निहाल कौर मनजीत सी जिहड़ी वह हर एक की सेवा करती सी, घर दे हर एक जी का वो ध्यान रखती सी, ठीक है। मनजीत मैं कानू किसी नू डराना माँ जी, मैं तो तुहाड़ी सब दी सेवक हाँ। निहाल कौर ता ही सब काम फुर्ती नाल कर दिनी है वड्डी सेवक, हुण बहुती बहुती अग बाल के कर लवी सब्जी तैयार, ते वो भला माणस भी खा जो अद पचत दी। मनजीत नहीं माँ जी, बापू जी भाजी बहुत ही रिजी पसंद नहीं करते, खड़वी खा के कुछ नहीं। निहाल कौर चंगा होर मत्ता ना दे मैनू, दिन वाल देख जरा अपने गलोटियां वाल देख के, मैं तीन गलोटे ला ले ने सवेर दे, चौथा भरिया होया एदे कोलो हार शिंगार ही मसा पूरा होया, ठीक है। निहाल कौर दे लिख लिख लो कि निहाल कौर भी काम फटाफट करन वाली है, गलोटे हुंदा है उन्हें ना चरखा डाया सी, ठीक है, चरखे दे विच जदों आपां कॉटन पाने हाँ ते वो कॉटन दा थ्रैड बन जांदा ना, ते वो उन्हें थ्रैड दे जड़े गोले कर करके गलोटा मतलब पूरा इन्ना राउंड जिहा कर करके उन्हें रख्या होया, तो उन्हें सवेर दे वो जिहड़े गोले गोले जे हैगे आ थ्रैड दे बने हुए उन्हें तीन पूरे कर ले ने, तो वह कहिंदी है कि मैं इन्ना काम कर लिया तेरे कोल हाले तक तेरा हार शिंगार ही नहीं पूरा हो रहा। माँ जी मैं जरा पढ़न बैठ गई सी, नहाउण धोण तो मैं 15 मिनट भी नहीं लाए। मनजीत ले एक होर पॉइंट लिखो कि उन्होंने पढ़न लिखन का शौक है, ठीक है, पढ़ी लिखी औरत है और पढ़न लिखन का अगे भी शौक है, तो अपनी पढ़ाई में अगो कॉन्टिन्यू कर रही है। निहाल कौर पढ़न बैठ गई सी, ये भी काम सी मेरा, पढ़ा दिती है मापिया ने चार अखर ते दिखाउंदी है सबनों विद्वान बन के,
ਇੱਕ ਗੁਆਂਢਣ ਮਿਲ ਗਈ ਹੈ ਉਹ ਜਿਹੀ ਇਹਨੂੰ ਮੰਜੀ ਚੁੱਲ੍ਹੇ ਤੇ ਸਬਜ਼ੀ ਰੱਖਦੀ ਹੋਈ ਖੜ ਕੇ ਰੱਬ ਦਾ ਵਾਸਤਾ ਮਾਂ ਜੀ ਗੁਆਂਢਣ ਵਿਚਾਰੀ ਨੂੰ ਕੁਝ ਨਾ ਕਹੋ। ਨਿਹਾਲ ਕੌਰ ਕੀ ਕਰਦੀ ਹੈ ਆਪਣੀ ਨੂੰਹ ਨੂੰ ਤਾਂ ਤਾਨੇ ਮੈਨੇ ਮਾਰਦੀ ਰਹਿੰਦੀ ਹੈ, ਨਾਲ ਹੀ ਕੀ ਕਰਦੀ ਉਹ ਆਪਣੀ ਗੁਆਂਢਣ ਨੂੰ ਵੀ ਬੋਲ ਕੁ ਬੋਲ ਹਮੇਸ਼ਾ ਬੋਲਦੀ ਰਹਿੰਦੀ ਹੈ, ਕਿਉਂਕਿ ਜਿਹੜੀ ਗੁਆਂਢਣ ਹੈ ਉਹਨੂੰ ਲੱਗਦਾ ਹੈ ਕਿ ਇਹਦਾ ਹਸਬੈਂਡ ਇਹਦੇ ਕੋਲ ਨਹੀਂ ਰਹਿੰਦਾ ਤੇ ਇਹ ਬਾਕੀਆਂ ਨੂੰ ਵੀ ਸ਼ਾਇਦ ਇਹੀ ਮੱਤਾ ਦਿੰਦੀ ਹੈ ਕਿ ਉਹ ਵੀ ਆਪਣੇ ਪਤੀਆਂ ਨੂੰ ਛੱਡ ਦੇਣ। ਨਿਹਾਲ ਕੌਰ ਕਿਉਂ ਨਾ ਕਹਾਂ ਉਹੀ ਤਾਂ ਤੈਨੂੰ ਪੁੱਠੀਆਂ ਮੱਤਾਂ ਦਿੰਦੀ ਹੈ। ਮਨਜੀਤ ਕੁਝ ਖਿੱਚ ਕੇ ਕੀ ਪੁੱਠੀਆਂ ਮੱਤਾਂ ਦਿੰਦੀ ਹੈ ਮੈਨੂੰ। ਨਿਹਾਲ ਕੌਰ ਬਣਾ ਲਈ ਹੈ ਸਭਾ ਮਾਂ ਵਾਲੀ, ਜੱਗ ਜਿੱਤ ਲਊਗੀ ਇਹ ਸਭਾਵਾਂ ਬਣਾ ਕੇ। ਰਾਤ ਬੈਠੀ ਰਹੀ ਹੈ ਅੱਧੀ ਰਾਤ ਉਹਦੇ ਕੋਲ, ਹੋਰ ਮਿਲ ਗਈਆਂ ਨੇ ਬਥੇਰੀਆਂ ਉਹਦੀ ਚੌਂਕੀ ਭਰਨ ਨੂੰ। ਅੱਖੇ ਮੀਟਣ ਹੁੰਦੀ ਹੈ ਸਾਡੀ, ਮੀਟਣ ਮਤਲਬ ਮੀਟਿੰਗ, ਠੀਕ ਹੈ, ਕਿਉਂਕਿ ਪੁਰਾਣੇ ਖਿਆਲ ਆਉਂਦੀ ਹੈ। ਨਿਹਾਲ ਕੌਰ ਪੜ੍ਹੀ ਲਿਖੀ ਨਹੀਂ ਹੈ ਇਸ ਲਈ ਉਹ ਕਾਫੀ ਇਸ ਤਰ੍ਹਾਂ ਦੇ ਵਰਡਸ ਬੋਲ ਲੈਂਦੀ ਹੈ ਜਿਹੜੇ ਕਿ ਇੰਗਲਿਸ਼ ਤੇ ਹੁੰਦੇ ਨੇ ਪਰ ਉਹਨੂੰ ਬੋਲਣੇ ਪ੍ਰੋਨਾਊਂਸ ਕਰਨੇ ਨਹੀਂ ਆਉਂਦੇ, ਇਸ ਲਈ ਉਹ ਮੀਟਿੰਗ ਨੂੰ ਕਹਿੰਦੀ ਹੈ ਮੀਟਣ। ਮਨਜੀਤ ਅੱਧੀ ਰਾਤ ਕਿਹੜੀ ਮਾਂ ਜੀ, 15 ਮਿੰਟਾਂ ਲਈ ਗਈ ਸੀ ਉਹ ਵੀ ਤੁਹਾਥੋਂ ਪੁੱਛ ਕੇ। ਹੁਣ ਮਨਜੀਤ ਕੀ ਹੈ, ਇੱਕ ਆਗਿਆਕਾਰੀ ਨੂੰ ਸੱਸ ਦੇ ਕਹਿਣੇ ਦੇ ਵਿੱਚ ਹੈ, ਸੱਸ ਤੋਂ ਇੱਕ ਹਰ ਇੱਕ ਚੀਜ਼ ਉਹ ਪੁੱਛ ਕੇ ਕਰਦੀ ਹੈ। ਨਿਹਾਲ ਕੌਰ ਹਾਂ ਮੈਥੋਂ ਪੁੱਛ ਕੇ, ਮੇਰੇ ਪੁੱਛਣ ਬਹੁਤ ਉਡੀਕਦੀ ਹੈ ਤੂੰ, ਕਹਿ ਕੀ ਹੋਵੇਗੀ ਜਾਂਦੀ ਜਾਂਦੀ। ਮੈਨੂੰ ਪੁੱਛਿਆ ਸੀ ਸਭਾ ਦਾ ਮੈਂਬਰ ਬਣਨ ਲੱਗੀ ਨੇ, ਹੋਰ ਨਵਾਂ ਢੰਗ ਕੱਢਿਆ ਇਹਨਾਂ ਨੇ ਖਸਮਾਂ ਨੂੰ ਵੱਸ ਵਿੱਚ ਕਰਨ ਦਾ, ਕਿਉਂ ਤਾਂ ਮੇਰੇ ਮੁੰਡੇ ਦੇ ਲਾਇਕ ਬਣ ਜਾਵੇਗੀ ਸਭਾ ਦੀ ਮੈਂਬਰ ਬਣ। ਲਾਇਕ ਮਤਲਬ ਲਾਇਕ। ਮਨਜੀਤ ਲਾਇਕ ਨੂੰ ਮੇਰੇ ਵਿੱਚ ਕੀ ਨੁਕਸ ਹੈ, ਮੈਂ ਅੰਨੀ ਹਾਂ, ਕਾਣੀਆਂ, ਗੂੰਗੀ ਹਾਂ ਜਾਂ ਬੋਲੀ ਹਾਂ। ਨਿਹਾਲ ਕੌਰ ਗੂੰਗੀ ਤੈਨੂੰ ਕੌਣ ਬਣਾਉਂਦਾ ਹੈ, ਬਥੇਰੀ ਚੱਲਦੀ ਹੈ ਲੁੱਤਰ ਲੁੱਤਰ ਜ਼ੁਬਾਨ, ਬਣਾ ਲੈ ਜਿਹੜੀਆਂ ਸਭਾਵਾਂ ਬਣਾਉਣੀਆਂ ਨੇ, ਕਰ ਲੈ ਮਨਸੂਬੇ ਗੁਆਂਢਣ ਨਾਲ, ਮੇਰੇ ਮੁੰਡੇ ਦੇ ਲਾਇਕ ਨਹੀਂ ਬਣਨ ਲੱਗੀ ਤੂੰ। ਮਨਜੀਤ ਮੁੰਡਾ ਤਾਂ ਬਥੇਰਾ ਚੰਗਾ ਮਾਂ ਜੀ, ਤੇਰੇ ਹੀ ਲਾਇਕ ਨਹੀਂ ਮੈਂ। ਮਤਲਬ ਉਹਨੂੰ ਕਹਿੰਦੀ ਹੈ ਕਿ ਤੇਰਾ ਮੁੰਡਾ ਤੇ ਬੜਾ ਕੋਆਪਰੇਟਿਵ ਹੈ, ਬਹੁਤ ਚੰਗਾ ਹੈ, ਪਰ ਸ਼ਾਇਦ ਮੈਂ ਹੀ ਤੈਨੂੰ ਪਸੰਦ ਨਹੀਂ ਆ ਰਹੀ। ਨਿਹਾਲ ਕੌਰ ਚੱਲ ਐਵੇਂ ਸਹੀ, ਮੈਂ ਹੀ ਕਹਿੰਦੀ ਸਹੀ ਮੁੰਡੇ ਨੂੰ ਵਿਆਹ ਕਰਾਉਣ ਨੂੰ, ਦੂਜਾ ਮੇਰਾ ਕੀ ਵਗ ਨਾ ਛਿੜਨ ਦੇਵੇਗੀ ਤੂੰ, ਮਤਲਬ ਮੇਰਾ ਕੀ ਵਿਗਾੜ ਲਏਗੀ ਤੂੰ। ਉਹ ਹਮੇਸ਼ਾ ਅੱਗੇ ਤੁਸੀਂ ਕੰਮ ਵਿੱਚ ਦੇਖੋਗੇ ਕਿ ਨਿਹਾਲ ਕੌਰ ਅੱਗੇ ਅੱਗੇ ਜਾ ਕੇ ਉਹਨੂੰ ਕੀ ਕਰਦੀ ਹੈ, ਦੂਸਰੇ ਵਿਆਹ ਦਾ ਡਰਾਵਾ ਦਿੰਦੀ ਰਹਿੰਦੀ ਹੈ, ਠੀਕ ਹੈ। ਉਹਨੂੰ ਲੱਗਦਾ ਹੈ ਕਿ ਦੂਸਰੇ ਵਿਆਹ ਦਾ ਡਰਾਵਾ ਦੇਣ ਦੇ ਨਾਲ ਸ਼ਾਇਦ ਇਹ ਮੇਰੇ ਕੰਟਰੋਲ 'ਚ ਰਹੇਗੀ। ਮਨਜੀਤ ਗੱਲ ਤਾਂ ਹਾਂ ਹੀ ਹੈ, ਇਸ ਗੱਲੋਂ ਤਾਂ ਮੇਰੀ ਸਬਜ਼ੀ ਵਿੱਚ ਨੁਕਸ ਫੜਿੰਦੇ ਨੇ। ਚਲੋ ਮਾਂ ਜੀ ਵਿਆਹ ਦੇਣਾ ਤੁਸੀਂ ਮੁੰਡੇ ਨੂੰ ਦੂਜੇ ਥਾਂ, ਐਵੇਂ ਰੋਜ਼ ਦਾ ਕਲੇਸ਼ ਕਾਹਨੂੰ ਕਰਦੇ ਹੋ, ਮੈਂ ਵੀ ਸਭਾ ਦਾ ਕੰਮ ਕਰਨ ਨੂੰ ਵਿਹਲੀ ਹੋ ਜਾਵਾਂਗੀ। ਵਿਹਲੀ ਤਾਂ ਤੂੰ ਹੋਣਾ ਚਾਹੁੰਦੀ ਹੈ ਗਵਾਂਢਣ ਵਾਂਗੂ, ਉਹਦਾ ਤਾਂ ਲੁਕਿਆ ਫਿਰਦਾ ਹੀ ਦਰਬ ਦਾ ਧੱਕੇ ਖਾਂਦਾ, ਅੱਕੇ ਜੇ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ ਤੇ ਸਾਨੂੰ ਸਰਕਾਰ ਕਰਾਂ ਨਹੀਂ ਦਿੰਦੀ। ਮਨਜੀਤ ਆਹੋ ਉਸ ਵਿਚਾਰੇ ਨੇ ਕੀ ਵਿਗਾੜਿਆ ਕਿਸੇ ਦਾ, ਲੋਕਾਂ ਦੇ ਭਲੇ ਦੀ ਗੱਲ ਹੀ ਕਰਦਾ ਸੀ ਕੋਈ। ਨਿਹਾਲ ਕੌਰ ਇਸ ਗੱਲੋਂ ਤਾਂ ਮੈਂ ਡਰਦੀ ਹਾਂ, ਮੇਰੇ ਮੁੰਡੇ ਨੂੰ ਵੀ ਕਿਤੇ ਆਪਣੇ ਵਰਗਾ ਨਾ ਬਣਾ ਲਵੇ, ਹੋਰ ਉਹਦੀ ਨੌਕਰੀ ਤੁੜਾਉਂਦੀ ਹੋਵੇ। ਮਨਜੀਤ ਤਾਂ ਹੀ ਤੁਸੀਂ ਦੂਸਰੀ ਨੂੰਹ ਲਿਆਉਣ ਨੂੰ ਤਾਂਘਦੇ ਹੋ, ਕਿਸੇ ਥਾਣੇਦਾਰ ਦੀ ਧੀ ਲਿਆਇਓ ਮਾਂ ਜੀ ਜਿਹੜੀ ਨੌਕਰੀ ਨਾ ਟੁੱਟਣ ਦੇਵੇ। ਨਿਹਾਲ ਕੌਰ ਥਾਣੇਦਾਰ ਦੀਆਂ ਧੀਆਂ ਦਾ ਘਾਟਾ ਨਹੀਂ ਮੇਰੇ ਮੁੰਡੇ ਨੂੰ। ਮਨਜੀਤ ਮੈਂ ਹੀ ਆਪਣੇ ਪਿਤਾ ਜੀ ਨੂੰ ਕਹਾ ਭੇਜਦੀ ਹਾਂ ਥਾਣੇਦਾਰੀ ਵਿੱਚ, ਦਰਖਾਸਤ ਦੇ ਦੇਣ ਤੁਸੀਂ ਉਹਨਾਂ ਨੂੰ ਥਾਣੇਦਾਰ ਬਣਵਾ ਦਿਓ। ਇਹਦੇ ਵਿੱਚ ਇੱਕ ਹੋਰ ਨਿਹਾਲ ਕੌਰ ਬਾਰੇ ਪੁਆਇੰਟ ਲਿਖੋ ਕਿ ਉਹ ਆਪਣੀ ਨੂੰਹ ਨੂੰ ਹਮੇਸ਼ਾ ਦੂਸਰੇ ਵਿਆਹ ਦਾ ਡਰਾਵਾ ਦਿੰਦੀ ਹੈ, ਠੀਕ ਹੈ, ਆਪਣੀ ਨੂੰਹ ਨੂੰ ਕੰਟਰੋਲ ਵਿੱਚ ਕਰਨ ਵਾਲੀ, ਰਾਈਟ। ਹਾਲੇ ਤੱਕ ਦੇਖੋ ਮੈਂ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਪੁਆਇੰਟ ਦੋਨਾਂ ਦੇ ਲਿਖਵਾ ਦਿੱਤੇ ਨੇ। ਟੈਂਥ ਸੀ ਦਿਸ਼ਾ, ਬੇਟਾ ਤੁਹਾਡਾ ਪੀਰੀਅਡ ਨਹੀਂ ਆ ਅੱਜ, ਟੈਂਥ ਇਹਦੇ ਨਾਲ ਪੀਰੀਅਡ ਹੈ, ਸੋ ਤੁਸੀਂ ਆਪਣਾ ਟਾਈਮ ਟੇਬਲ ਦੇਖੋ ਔਰ ਆਪਣਾ ਪੀਰੀਅਡ ਜੁਆਇਨ ਕਰੋ, ਠੀਕ ਹੈ। ਮਨਜੀਤ ਨਿਹਾਲ ਕੌਰ ਮਖੌਲ ਕਰਨੇ ਬਥੇਰੇ ਜਾਣਦੀ ਹੈ। ਮਨਜੀਤ ਧੁੱਪ ਆ ਗਈ ਮਾਂ ਜੀ ਤੁਹਾਡੇ ਚਰਖੇ ਨੂੰ, ਲਿਆਓ ਮੈਂ ਤੁਹਾਡਾ ਚਰਖਾ ਛਾਵੇਂ ਕਰ ਦਿਆਂ। ਚਰਖਾ ਚੁੱਕ ਕੇ ਛਾਵੇਂ ਕਰਦੀ ਹੈ। ਨਿਹਾਲ ਕੌਰ ਪੀੜੀ ਚੁੱਕ ਕੇ ਨਵੇਂ ਥਾਂ ਜਾ ਬੈਠਦੀ ਹੈ। ਮਨਜੀਤ ਗਲੋਟਿਆਂ ਪੂਣੀਆਂ ਦਾ ਬੋਹੀਆ ਚੁੱਕ ਕੇ, ਬੋਹੀਆ ਮਤਲਬ ਜਿਹਦੇ ਵਿੱਚ ਉਹਨੇ ਪੂਣੀਆਂ ਕਰ ਕਰਕੇ ਰੱਖੀਆਂ ਹੁੰਦੀਆਂ ਨੇ, ਇੱਕ ਤਰ੍ਹਾਂ ਦਾ ਵੱਡਾ ਸਾਰਾ ਕਹਿ ਲਓ ਕਿ ਕੜਾਈ ਆ, ਠੀਕ ਹੈ, ਜਿਹਦੇ ਵਿੱਚ ਪੂਣੀਆਂ ਰੱਖੀਆਂ ਨੇ, ਤੇ ਨਿਹਾਲ ਕੌਰ ਕੋਲ ਲਿਆ ਰੱਖਦੀ ਹੈ, ਫਿਰ ਅੰਦਰ ਨੂੰ ਚਲੀ ਜਾਂਦੀ ਹੈ। ਨਿਹਾਲ ਕੌਰ ਆ ਕੀ ਭਾਂਬੜ ਬਾਲ ਗਈ ਹੈ, ਮੱਠੀ ਕਰ ਆ ਕੇ ਅੱਗ ਤੋਂ ਆਖ ਜਾਊਗੀ ਸਾਰੀ ਸਬਜ਼ੀ ਤਾਂ। ਮੱਠੀ ਮਤਲਬ ਕਿਉਂਕਿ ਉਹਨੇ ਪਹਿਲਾਂ ਉਹਨੂੰ ਕਿਹਾ ਹੁੰਦਾ ਹੈ ਕਿ ਸਬਜ਼ੀ ਜਿਹੜੀ ਹੈ ਉਹ ਫਟਾਫਟ
ਅੱਗ ਨੂੰ ਤੇਜ਼ ਕਰਕੇ ਬਣਾ ਲੈ ਤੇ ਹੁਣ ਉਹਨੂੰ ਕਹਿੰਦੀ ਹੈ ਕਿ ਅੱਗ ਨੂੰ ਮੱਠੀ ਕਰਾ, ਮਤਲਬ ਕਿ ਹੋਰ ਥੋੜੀ ਜਿਹੀ ਸਲੋ ਕਰਕੇ ਆ, ਨਹੀਂ ਤਾਂ ਸਾਰੀ ਸਬਜ਼ੀ ਵਿੱਚ ਧੂੰਆਂ ਪੈ ਜੂਗਾ, ਧੂੰਆਂ ਅੱਕ ਜਾਏਗੀ। ਠੀਕ ਹੈ। ਮਨਜੀਤ ਅੰਦਰੋਂ ਹੀ, ਆਈ ਮਾਂ ਜੀ ਆਟਾ ਛਾਣ ਲਿਆਵਾਂ। ਨਿਹਾਲ ਕੌਰ ਬਾਹਰ ਆ ਕੇ ਛਾਣ ਲੈਂਦੀ ਆਟਾ, ਛਾਣਨੀ ਚੱਕਣੀ ਭਾਰੀ ਹੋਈ ਹੋਈ ਹੈ, ਇਹਨੂੰ ਉੱਠਦੀ ਹੈ ਆਪ ਹੀ ਅੱਗ ਮੱਠੀ ਕਰਦਿਆਂ। ਮਨਜੀਤ ਥਾਲੀ ਵਿੱਚ ਆਟਾ ਬਾਹਰ ਲਿਆ ਕੇ ਨਿਹਾਲ ਕੌਰ ਨੂੰ, ਜੋ ਹੁਣ ਮੁੜ ਚਰਖੇ ਉੱਤੇ ਆ ਬੈਠੀ ਹੈ, ਬਥੇਰਾ ਹੀ ਮਾਂ ਜੀ ਆਟਾ। ਨਿਹਾਲ ਕੌਰ ਇੰਨਾ ਆਟਾ ਕਿਹੜਾ ਦੱਖਣ ਦਹੇਲੀ ਦੇਣੀ ਹੈ ਤੂੰ? ਦੱਖਣ ਦਹੇਲੀ ਮਤਲਬ ਕਿ ਤੂੰ ਕਿੱਥੇ ਆਟਾ ਜਿਹੜਾ ਹੈ ਦੇਣਾ ਹੈ, ਕਿੰਨੇ ਆਉਣਾ ਹੈ? ਠੀਕ ਹੈ। ਮਨਜੀਤ ਹੱਸਦੀ ਹੋਈ, ਕਾਹ ਖੁਰ ਲਾਉਂਦਾ ਮਾਂ ਜੀ ਸਵੇਰ ਦਾ, ਖਬਰੇ ਕੋਈ ਪ੍ਰਾਹੁਣਾ ਹੀ ਆ ਜਾਵੇ। ਨਿਹਾਲ ਕੌਰ ਮੇਰੇ ਪੁੱਤ ਨੇ ਤਾਂ ਅੱਜ ਪਰਸੋਂ ਨੂੰ ਆਉਣਾ, ਹੋਰ ਕਿਹੜਾ ਹੀ ਤੇਰਾ ਪ੍ਰਾਹੁਣਾ ਆਉਣ ਵਾਲਾ? ਮਨਜੀਤ ਖਬਰੇ ਮੇਰਾ ਵੀਰ ਹੀ ਆ ਜਾਵੇ। ਨਿਹਾਲ ਕੌਰ ਤੇਰੇ ਵੀਰ ਨੇ ਕੀ ਕਰਨ ਆਉਣਾ? ਮਨਜੀਤ ਮਖੌਲ ਨਾਲ, ਭੈਣ ਨੂੰ ਮਿਲਣ, ਨਾਲੇ ਭਣੋਈਏ ਦੀ ਖਾਤਰਦਾਰੀ ਲਈ 2 ਦਿਨ ਪਹਿਲਾਂ ਹੀ ਹਾਜ਼ਰ ਹੋਣ ਯੋਗ ਹੈ। ਨਿਹਾਲ ਕੌਰ ਐਡਾ ਤਾਬਿਆਂਦਾਰ ਭਣੋਈਏ ਦਾ ਛੋਣੀਓ ਜਾ ਕੇ ਲੈ ਆਵੇ। ਉਹਨੂੰ ਕਹਿੰਦੀ ਹੈ ਕਿ ਸ਼ਾਇਦ ਕਾਮ ਬੋਲ ਰਿਹਾ ਹੈ, ਕਿਸੇ ਨੇ ਆਉਣਾ ਹੋਵੇ। ਉਹ ਕਹਿੰਦੀ ਹੈ ਕਿ ਹਲੇ ਉਹਦੇ ਮੁੰਡੇ ਨੇ ਤਾਂ ਬਾਅਦ ਵਿੱਚ ਆਉਣਾ ਹੈ। ਭਣੋਈਆ ਮਤਲਬ ਮਨਜੀਤ ਦਾ ਹਸਬੈਂਡ ਤੇ ਮਨਜੀਤ ਦੇ ਭਰਾ ਦਾ ਉਹ ਕੀ ਲੱਗਾ? ਭਣੋਈਆ। ਠੀਕ ਹੈ। ਭੈਣ ਦਾ ਹਸਬੈਂਡ ਭਣਵਈਆ, ਰਾਈਟ। ਸੋ ਉਹਨੂੰ ਕਹਿੰਦੀ ਹੈ ਕਿ ਉਹ ਇੰਨਾ ਤਾਬਿਆਦਾਰ ਹੈ, ਤਾਬਿਆਦਾਰ ਮਤਲਬ ਆਗਿਆਕਾਰ, ਜੇ ਉਹ ਇੰਨਾ ਹੀ ਆਗਿਆਕਾਰ ਹੈ ਤੇਰਾ ਭਰਾ, ਤੇ ਉਹਨੂੰ ਕਿਹਾ ਕਿ ਤੂੰ ਉੱਥੋਂ ਹੀ ਛਾਉਣੀ ਤੋਂ ਹੀ ਜਾ ਕੇ ਉਹਨੂੰ ਲੈ ਆਵੇ। ਮਨਜੀਤ ਲੁਧਿਆਣੇ ਤਾਂ ਜਾ ਹੀ ਮਿਲੂ ਆਉਂਦਿਆਂ ਨੂੰ, ਮੈਂ ਵੀ ਚਲੀ ਜਾਵਾਂ ਨਾਲ ਲੁਧਿਆਣੇ ਤੁਹਾਡੇ ਪੁੱਤਰ ਨੂੰ ਮਿਲਣ ਮੂਹਰਿਓ। ਨਿਹਾਲ ਕੌਰ ਆਹੋ, ਲੁਧਿਆਣੇ ਜਾ ਕੇ ਮੂਹਰਿਓ ਮਿਲੇਂਗੀ ਤਾਂ ਸਿਖਾਏਂਗੀ ਕੁਛ? ਮਨਜੀਤ ਮਖੌਲ ਨਾਲ, ਘਰ ਆਇਆਂ ਨੂੰ ਤਾਂ ਤੁਸੀਂ ਸਿਖਾਉਣ ਨਹੀਂ ਦੇਣਾ। ਨਿਹਾਲ ਕੌਰ ਗੁਆਂਢਣ ਨੂੰ ਵੀ ਲੈ ਜਾਈ ਨਾਲ। ਗੁਆਂਢਣ ਨਾਲ ਤੁਹਾਨੂੰ ਕਾਹਦੀ ਜ਼ਿੱਦ ਹੋ ਗਈ ਮਾਂ ਜੀ? ਉਸ ਵਿਚਾਰੀ ਨੇ ਤੁਹਾਡਾ ਕੀ ਵਿਗਾੜਿਆ? ਹੁਣ ਉਹ ਬਾਰ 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 ਗੁਆਂਢਣ ਨੂੰ ਹੀ ਟੌਂਟਿੰਗ ਮਾਰੀ ਜਾ ਰਹੀ ਹੈ, ਕਿਉਂਕਿ ਉਹਨੂੰ ਲੱਗਦਾ ਹੈ ਕਿ ਸ਼ਾਇਦ ਮੇਰੀ ਨੂੰਹ ਨੂੰ ਵਿਗਾੜਨ ਦੇ ਵਿੱਚ, ਵੈਸੇ ਤਾਂ ਉਹ ਵਿਗੜੀ ਹੋਈ ਨਹੀਂ ਹੈ, ਪਰ ਉਹਦੇ ਦਿਮਾਗ ਦੇ ਅਨੁਸਾਰ ਕਿ ਇਹੀ ਉਹਨੂੰ ਗਲਤ ਗੱਲਾਂ ਸਿਖਾਉਂਦੀ ਹੈ। ਨਿਹਾਲ ਕੌਰ ਮੇਰਾ ਕੀ ਵਿਗਾੜ ਸਕਦੀ ਹੈ? ਵਿਗਾੜੇ ਆਪਣੇ ਘਰਦਿਆਂ ਦਾ ਜਾਂ ਵਿਗਾੜੂ ਤੇਰੇ ਵਰਗੀਆਂ ਮਗਰ ਲੱਗਣ ਵਾਲੀਆਂ ਦਾ? ਮਨਜੀਤ ਚੰਗਾ ਮਾਂ ਜੀ, ਜਿਵੇਂ ਤੁਹਾਡੀ ਮਰਜ਼ੀ। ਨਿਹਾਲ ਕੌਰ ਕੱਢ ਦਿੰਦੀ ਕੁਛ ਆਟਾ। ਮਨਜੀਤ ਮਾਂ ਜੀ ਇੱਕ ਜਣੇ ਜੋਗਾ ਵਾਧੂ ਹੀ ਚੰਗਾ ਹੁੰਦਾ ਹੈ। ਨਿਹਾਲ ਕੌਰ ਆਉਣਾ ਹੋ ਕਿਸੇ ਨੇ ਤੇਰੇ ਪੇਕਿਆਂ ਤੋਂ, ਦੱਸੀ ਨੀ ਤੂੰ ਬੜੀ ਮਿੰਨੀ ਹੈ, ਮਿੰਨੀ ਮਤਲਬ ਬਹੁਤ ਮੀਸਣੀ ਹੈ। ਮਨਜੀਤ ਆਹੋ ਮਾਂ ਜੀ, ਸੁਖਰਾਜ ਨੇ ਆਉਣਾ। ਠੀਕ ਹੈ। ਹੁਣ ਸੁਖਰਾਜ ਕੌਣ ਹੈ? ਉਹਨਾਂ ਦੀ ਜਿਹੜੀ ਉਹਨਾਂ ਨੇ ਸਭਾ ਬਣਾਈ ਹੈ, ਇਸਤਰੀ ਸਭਾ, ਉਹਦੀ ਕੀ ਹੈ? ਸਕੱਤਰ ਹੈ ਮਾਂ ਜੀ, ਇਹ ਸਾਡੀ ਜ਼ਿਲ੍ਹੇ ਦੀ ਸਭਾ ਦੀ ਸਕੱਤਰ ਹੈ। ਨਿਹਾਲ ਕੌਰ ਇਹ ਕਿੱਥੋਂ ਦੀ ਹੈ? ਗੁਆਂਢਣ ਵਰਗੀ ਤਾਂ ਨਹੀਂ ਕੋਈ ਛੁੱਟੜ? ਮਨਜੀਤ ਮਾਂ ਜੀ, ਗੁਆਂਢਣ ਤੇ ਇੰਨੀ ਕਰੋਪੀ ਕਾਹਦੀ ਆਉਂਦੀ ਹੈ ਤੁਹਾਨੂੰ? ਨਿਹਾਲ ਕੌਰ ਆਵੇ ਨਾ, ਤੇਰੇ ਵਰਗੀਆਂ ਨੂੰ ਵਿਗਾੜਦੀ ਹੈ, ਸਭਾ ਬਣਾਉਂਦੀਆਂ ਨੇ ਇਹ। ਕੀ ਕਰੋਂਗੀਆਂ ਤੁਸੀਂ ਸਭਾ ਦੇ ਨਾਲ? ਜ਼ਮੀਨਾਂ ਚੋਂ ਹਿੱਸੇ ਦਵਾਉਣਗੀਆਂ? ਕਿ ਆਪਣੇ ਪਿਓ ਦੀ ਜ਼ਮੀਨ ਚੋਂ ਹਿੱਸਾ ਤਾਂ ਤੂੰ ਪਹਿਲਾਂ ਲਿਆ। ਮਨਜੀਤ ਫੇਰ ਤਾਂ ਨਹੀਂ ਤੂੰ ਆਪਣੇ ਪੁੱਤ ਦਾ ਦੂਜਾ ਵਿਆਹ ਕਰਵਾਏਂਗੀ ਮਾਂ ਜੀ? ਨਿਹਾਲ ਕੌਰ ਤਾਂ ਇਸ ਗੱਲ ਦੇ ਸਾਰੇ ਪੁਆੜੇ ਨੇ, ਮੇਰੇ ਮੁੰਡੇ ਦਾ ਵਿਆਹ ਰੋਕਣ ਨੂੰ ਇਸਤਰੀ ਸਭਾ ਬਣਾਈ ਹੈ। ਮਨਜੀਤ ਤੇਰੇ ਮੁੰਡੇ ਨੂੰ ਖਾਸ ਇਜਾਜ਼ਤ ਲੈ ਦੇਵਾਂਗੇ ਮਾਂ ਜੀ ਸਭਾ ਤੋਂ। ਉਹ ਅੱਗੋਂ ਨੂੰ ਹਾਸਾ ਮਖੌਲ ਕਰਦੀ ਹੈ ਕਿ ਜਦੋਂ ਆਪਣੇ ਮੁੰਡੇ ਦਾ ਵਿਆਹ ਕਰਾਉਣਾ ਹੈ ਤੇ ਮੈਂ ਉਹਦੀ ਵੀ ਖਾਸ ਨੂੰ ਪਰਮਿਸ਼ਨ ਲੈ ਕੇ ਦੇਵਾਂਗੀ। ਨਿਹਾਲ ਕੌਰ ਤੇਰੀ ਸਭਾ ਦੀ ਇਜਾਜ਼ਤ ਨਾਲ ਹੀ ਵਿਆਹ ਹੋਣਾ ਭਲਾ ਮੇਰੇ ਮੁੰਡੇ ਨੇ? ਮਨਜੀਤ ਆਟਾ ਗੁੰਨ ਕੇ ਗਿੱਲਾ ਪੌਣਾ ਦੇ ਕੇ ਜਾਲੀ ਵਿੱਚ ਰੱਖਦੀ ਹੈ ਤੇ ਫਿਰ ਨਿਹਾਲ ਕੌਰ ਕੋਲ ਆਉਂਦੀ ਹੈ। ਇੱਕ ਗੱਲ ਦੀ ਹੋਰ ਮਨਜ਼ੂਰੀ ਦਿਓ ਮਾਂ ਜੀ, ਆਉਣ ਵਾਲੇ ਪ੍ਰਾਹੁਣੇ ਲਈ ਇੱਕ ਮਿੱਠੀ ਚੀਜ਼ ਬਣਾ ਲਵਾਂ। ਹੁਣ ਉਹ ਆਗਿਆਕਾਰੀ ਹੈ, ਹਰ ਕੰਮ ਨਿਹਾਲ ਕੌਰ ਕੋਲ ਪੁੱਛ ਕੇ ਕਰਦੀ ਹੈ। ਠੀਕ ਹੈ। ਉਹਨੂੰ ਕਹਿੰਦੀ ਹੈ ਕਿ ਮੈਂ ਮਿੱਠਾ ਵੀ ਬਣਾ ਲਵਾਂ। ਨਿਹਾਲ ਕੌਰ ਨਹੀਂ ਆਉਣਾ ਕਿੰਨੇ ਹੈ ਤੇਰੇ ਮੂੰਹੋਂ, ਕੁਝ ਹੋਰ ਸੁਣਦੀ ਹੈ। ਮਨਜੀਤ ਲੱਗਦੇ ਨੇ, ਕਹਿ ਦੇ ਮਾਂ ਜੀ, ਕਾਹਨੂੰ ਰੱਖਦੀ ਹੈ ਦਿਲ ਵਿੱਚ? ਨਿਹਾਲ ਕੌਰ ਦੇਖਿਆ ਆਪੇ ਮੇਰੇ ਮੂੰਹ ਵਿੱਚ ਗੱਲ ਪਾਉਂਦੀ ਹੈ, ਫਿਰ ਕਹੂੰਗੀ ਗਾਲਾਂ ਕੱਢਦੀ ਹੈ। ਮਨਜੀਤ ਚੰਗਾ ਮਾਂ ਜੀ, ਤੁਸੀਂ ਤਾਂ ਕਿਸੇ ਲੋਟ ਵੀ ਰਾਸ ਨਹੀਂ ਆਉਣਾ, ਕਿਸੇ ਲੋਟ ਮਤਲਬ ਤੁਸੀਂ ਕਿਸੇ ਵੀ ਪਾਸੇ ਮੰਨਣਾ ਨਹੀਂ ਹੈ। ਅੰਦਰ ਨੂੰ ਚਲੀ ਜਾਂਦੀ ਹੈ। ਨਿਹਾਲ ਕੌਰ ਇਹ ਬਹੂ ਕਰਦੀ ਕੀ ਫਿਰਦੀ ਹੈ ਆਪਣੇ ਆਪ ਨੂੰ? ਮੈਨੂੰ ਤਾਂ ਟਿੱਚ ਹੀ ਜਾਣਦੀ ਹੈ, ਇਹ ਸਮਝਦੀ ਹੈ ਮੁੰਡਾ ਮੇਰੇ ਨਾਲ ਰਾਜੀ ਹੈ, ਮੈਨੂੰ ਕਿਸੇ ਦੀ ਕੀ ਪਰਵਾਹ ਹੈ। ਇਹਨੂੰ ਇਹ ਨਹੀਂ ਪਤਾ ਮੁੰਡਾ ਦੂਜਾ ਵਿਆਹ ਕਰਾਉਣ ਤੋਂ ਮੈਂ ਹੀ ਰੋਕਿਆ ਹੋਇਆ ਹੈ, ਹੁਣ ਨਹੀਂ ਮੈਂ ਰੋਕਣਾ, ਇਹਦੀ ਜਿਹੜੀ ਕਥਾ ਉਹ ਬੁਰਕੀ ਪਈ ਹੈ। ਮਨਜੀਤ
अंदरों ही मां जी खंड तां मुक चली है, परसों तुहाडे पुत ने आउणा है, बापू जी तो होर मंगवालवा। निहाल कौर, आहो मुक्कू नहीं तां होर की हो, जिहड़े कुणके कुणके करके खवाएंगी सभा वाले। कुणके कर करके मतलब इसरी सभा बनाई है जिहड़ी, उहदे विच जिस तरह कई बार हुंदा ना कि आपां कॉन्ट्री कर लैंदे आ कि कई बार चलो कि तुसी कुछ खाण नूं लियांदा, कभी दूसरे नूं कुछ खाण लई आता, उहनूं कहिंदे आ कुणके कुणके, मतलब थोड़ा थोड़ा करके तू चाह वगैरह पिला पिला के ही खंड मुका दिती। मनजीत, मां जी वड्डे बड़े वड्डे करदी है साडी सकत्तर, एवें ना समझ छड्डी। निहाल कौर, होणी है कोई छुट्टड़, वड्डे अफसरां दीआं बहुआं तां इस सभा दीआं मैंबर ही बणनगीआं, होर इहनां नूं कम है कोई? मनजीत, अंदरों थाली विच खंड ते घिओ लै के बाहर आउंदी है, तुहानूं तां सब कोई छुट्टड़ लगदा मां जी, क्यों विचारियां भले करदीआं नूं बोल कबोल बोलदे हो, मैनू ही कह लिया करो जो कुछ कहना हुंदा। निहाल कौर, आहो तेरा तां छुट्टण नूं जी करदा है। मनजीत, मेरा तां कोई नहीं करदा जी, तुसीं अपने पुत दे दूजे विआह दे डरावे दिंदे रहिंदे हो। होर पॉइंट लिख लो, नूं नूं पुत दे दूजे विआह दे डरावे देण वाली, या पुत्तर दा दूसरा विआह करवाउण विच खुश होण वाली। ठीक है, पर मां जी मैं मगरों नहीं लैण वाली, एडी सौखी तुसी करो सही, अपने पुत दा दूजा विआह, मैं तुहाडे दर ते शहीद हो के ना मर जावां, मरन वरत धार लूंगी गांधी वांग। मनजीत दे विच एक पॉइंट लिखो कि वह अपने पति दे नाल बहुत ज्यादा प्यार करती है। निहाल कौर, ये मरण दे डरावे तू खुशी दे। मनजीत, चौंके वाल नूं जांदी होई, चंगा बई फिर तां भुखे मरना ही पैना, हुण तां कुणके खा लईए ते खवा लईए सहेलियां नूं। निहाल कौर, चंगा कर ले मन दीआं मर्जियां, आ लैण दे मुंडे नूं, मैं ही नरम टकरी आं तैनूं, होर जट्टियां वर्गी हुआ ते खंड घिओ नूं जिंदे ना ला के रखा। मनजीत, नरम तां मां जी तुसीं बड़े हो, कड़ाह नाल वी कूले हो, कूले मतलब बहुत ज्यादा सॉफ्ट। निहाल कौर, चबर चबर ना करी जा, एवें मखौल ही जान लिया इन्हें मैनू, आउण दे तेरी सकत्तर नूं खुआऊं उहनूं कड़ा, गुत्तों फड़ के बाहर ना कढ दित्ता दोवां नूं, बाहर टांगे दा खड़ाक सुनाई दिंदा है। मनजीत, उबलदी चास नूं थले ला के नस्सी जांदी है, सकत्तर आ गई मां जी, स्टेज ते पिछे चली जांदी है। हुण सुखदेव दी एंट्री होएगी। निहाल कौर, नी किधर नठ चली, देखो तां सही ऐ दगड़ दगड़ फिरदी, जिवें पेका घर हुंदा है अपने आप नूं, की कोई तकड़े घर दी होनी है जिहड़ी टांगे ते आई है, गुआंढण वर्गी कंगाल ने की टांगा कर ले जाणा, पर नौ धी नूं ऐडा आप मुहारा नहीं होना चाहीदा, इक इहदे सहुरे वी ने इह मस्ता दित्ती कुंड चुका के, हुण इह किसे तों वी पल्ला नहीं करदी, बीही विच नंगे मूंह उगाड़ जा खड़दी है। मतलब वो अपनी नूं नूं भला बुरा कहिंदी है कि उहदा पति जिहड़ा गुरदित सिंह है निहाल कौर दा, उहने इहनूं ज्यादा खुल दित्ती होई है, कुंड वी चक के, क्योंकि पहला पहला ये पुराने ख्याल आती है निहाल कौर, तो उन्होंने बिल्कुल नहीं पसंद कि उहदी जिहड़ी नूह है वह सिर ते दुपट्टा ना लिया होवे, इन्हें कुंड ना कढ़िया होवे, ते एवें ही इधर उधर घर विच घूमी फिरी जांदी है, क्योंकि पहला पहला की हुंदा सीगा, हमेशा लेडीज जिहड़ियां सीगियां नूहां सीगियां उन्हां नूं सिर ढक के ते कुंड कढ के रखना पैंदा सी, ते इह कहिंदी है कि इन्हें कुछ भी इहनूं है ही नहीं है, इदां घूमी जांदी जिद्दां इह अपने पेके घर होई हुंदी है, ते भी ही मतलब बाहर भी इह इस तरह ही घूमती रहती है। अगो दी सुखदेव की एंट्री है। सुखदेव, मां जी मत्था टेकदा। निहाल कौर, जुग जुग जी पुत तू तो परसों आना सी, अज किवें आ गया, तू तो चंगा होया। अगो वध के सुखदेव का सिर अपनी हिक नाल लाउंदी है। सुखदेव, तेनू किने कहा सी मां जी मैं परसों आना। निहाल कौर, बे भाई मुंडिया तेरी बहू तो बड़ी चलाक है, इसे खेखणहारी ने मैनूं दस्या सी बई 27 तरीक नूं आउणा। ठीक है, और निहाल कौर दे विच एक होर पॉइंट लिख लो कि वह अपने पुत्र नूं बहुत ज्यादा प्यार करती है। सुखदेव, पर मैं तो बापू जी नूं चिट्ठी लिखी सी, उहदे विच भी 25 तरीक ही लिखी सी। सुखदेव ने कदों आना सी? 25 तरीक नूं। ठीक है, जबकि उहदे घर दे कहड़ी तरीक बना के बैठे हुए सन? 27 तरीक। मनजीत, सुखदेव जी बापू जी ने ता ते मैं ने ता मैनू भी दस्या ता 25 तरीक ही सी, दो दिन बाद 27 कहन लग पे, ता मैं समझिया हुण इहनां नूं इसे भुलेखे विच ही रहण दईए, क्यों चंगा नहीं होया मां जी, दो दिन पहला ही आ गए सुखदेव जी। हुण उहदी सस क्योंकि पुराने ख्याल आती है तो उहनूं काफी ज्यादा गुस्सा लगता है
कि ये मेरे पुत्र नू मेरे पुत्र दा नाम लेंदी है, ठीक है। सो पुत्र दा नाम ले जानते गुस्सा करन वाली, ठीक है। मनजीत क्योंकि पढ़ी लिखी औरत है इसलिए वो अपने पति दा नाम लेन दे विच कोई भी शर्म महसूस नहीं करती। निहाल कौर, चंगा तो होया पर तू मुंडे दा नाम कदों दी लैन लग पई। मनजीत, इन्हां ने आप ही लाया है माँ जी, पिछली बारी जदों छोड़ी रही तां इन्हां ने नाम लैन ला लिया, हुण माँ जी तुहाडे सामने लैना तां नहीं सी पर मूँह ते चढ़िया होया है, कित्थे लैंदा। निहाल कौर, क्यों वे मुंडिया की कहिंदी है। सुखदेव, नाम लैण विच की औगण है माँ जी, अपने पिंड दी रज्जी उन्हां बाकियां दे उदाहरण दिंदा, मित्तो दा नाम लैंदी रही है ते रूड़ी तां रतने नूं कहिंदी ही बोला है। निहाल कौर, चंगे लभ ले ने गवाह नजीर देण नूं। सुखदेव, माँ जी आदमी नूं घर दी तीवी सरदार जी कहिंदी बुरी लगदी है, सानूं तां दुनिया दे कहण दे तां कुछ अर्थ होए, जे मैनूं सरदार सरदार जी कहे तां मैं भी इहनूं सरदार जी कहा करां। मेरा मित्र सोहण सिंह अपनी बॉटी नूं सरदार नहीं कहिंदा, मैनूं तां हासा आउंदा। मनजीत, चंगा माँ जी तुसीं इस झगड़े नूं निपटाओ, मैं कड़ाह बना लिया वां। औल के चौंके वल नूं जांदी है। निहाल कौर, चंगा भाई तुहाडे नवें पोच दे नवें राह, नवें पोच मतलब नवीं पीढ़ी दीआं नवीआं गल्लां, मैं भी हुण तेरे बापू जी दा नां ही लिया करूं। मनजीत, माँ जी देखियो किते बापू जी गुस्से ना कर लियो। निहाल कौर, होर किते की व्याह करा लूं दूसरा हो। मनजीत, सानू की पता माँ जी, दूजे व्याह दा रिवाज तां तुहाडे पिंड है, साडे पिंड तां कोई दूजे व्याह दा नाम नहीं लैंदा। निहाल कौर, ਤੁਹਾਡੇ ਪਿੰਡ ਨਾਂ ਵੀ ਲੈਂਦੀਆਂ ਹੋਣਗੀਆਂ ਤੀਵੀਆਂ ਆਪਣੇ ਆਦਮੀਆਂ ਦਾ। ਮਨਜੀਤ, ਤੁਹਾਡੇ ਪਿੰਡ ਨਹੀਂ ਲੈਂਦੀਆਂ, ਹੁਣੇ ਤਾਂ ਗੁਣਾਈਆਂ ਨੇ ਸੁਖਦੇਵ ਜੀ ਨੇ। ਨਿਹਾਲ ਕੌਰ, ਉਹਨੂੰ ਗੁੱਸਾ ਚੜ੍ਹਦਾ ਅੱਗੋਂ ਉਹਨੂੰ ਕਹਿੰਦੀ ਹੈ ਕਿ ਮੂੰਹ ਸੰਭਾਲ ਕੇ ਬੋਲ, ਮੈਂ ਜੇ ਇਸ ਘਰ ਵਿੱਚ ਆਪਣੇ ਪੁੱਤਰ ਦਾ ਨਾਮ ਤੈਨੂੰ ਲੈਣ ਨਹੀਂ ਦੇਣਾ। ਸੁਖਦੇਵ, ਮਾਂ ਜੀ ਸਰਦਾਰ ਜੀ ਵੀ ਮੈਂ ਨਹੀਂ ਕਹਾਉਣਾ। ਮਨਜੀਤ, ਚੰਗਾ ਫਿਰ ਮਾਂ ਜੀ ਦੇ ਪੁੱਤ ਜੀ ਕਹਿ ਦਿਆ ਕਰੂੰ। ਨਿਹਾਲ ਕੌਰ, ਦੇਖ ਲੈ ਹੈ ਬੜਦੀ ਜ਼ਬਾਨ ਇਹਦੀ ਮੂੰਹ 'ਚ। ਸੁਖਦੇਵ, ਪਰ ਮਾਂ ਜੀ ਹੋਰ ਕਦੇ ਵੀ ਕੀ, ਜੇ ਕੋਈ ਮੁੰਡਾ ਕੁੜੀ ਹੁੰਦਾ ਤੇ ਉਹਦਾ ਪਿਓ ਕਹਿ ਕੇ ਬੁਲਾ ਲੈਂਦੇ, ਠੀਕ ਹੈ। ਹੁਣ ਉਹਦੇ ਵਿਆਹ ਨੂੰ 2.5 ਸਾਲ ਹੋ ਗਏ ਨੇ, ਮਨਜੀਤ ਤੇ ਸੁਖਦੇਵ ਦੇ ਵਿਆਹ ਨੂੰ, ਪਰ ਹਾਲੇ ਤੱਕ ਵੀ ਉਹਨਾਂ ਦੇ ਕੋਈ ਬੱਚਾ ਨਹੀਂ ਹੈ, ਠੀਕ ਹੈ। ਇਹ ਵੀ ਰੀਜ਼ਨ ਹੈ ਕਿ ਉਹ ਆਪਣੇ ਮੁੰਡੇ ਦਾ ਦੂਸਰਾ ਵਿਆਹ ਕਰਵਾਉਣਾ ਚਾਹੁੰਦੀ ਹੈ, ਠੀਕ ਹੈ। ਇਸੇ ਕਰਕੇ ਤਾਂ ਮਾਂ ਜੀ ਨੇ ਤੁਹਾਡਾ ਦੂਸਰੇ ਵਿਆਹ ਦਾ ਪ੍ਰਬੰਧ ਕਰ ਛੱਡਿਆ ਹੋਇਆ। ਪ੍ਰਬੰਧ ਕੀਤਾ ਤਾਂ ਨਹੀਂ ਪਰ ਕਰਨਾ ਪਊ ਤੇਰੇ ਇਹਨਾਂ ਲੱਛਣਾਂ ਤੋਂ। ਸੁਖਦੇਵ, ਹਾਂ ਬੜੀ ਖੁਸ਼ੀ ਨਾਲ ਕਰੋ ਪ੍ਰਬੰਧ ਮਾਂ ਜੀ ਮੇਰੇ ਦੂਜੇ ਵਿਆਹ ਦਾ। ਮਨਜੀਤ, ਮੇਰੇ ਕੋਲ ਛਾਉਣੀ ਰਿਹਾ ਕਰੂ ਤੇ ਤੁਹਾਡੀ ਦੂਸਰੀ ਨੂੰ ਤੁਹਾਡੀ ਸੇਵਾ ਕਰੂ। ਉਹਦਾ ਪੁੱਤਰ ਵੀ ਉਹਨੂੰ ਟੌਂਟਿੰਗ ਵਿੱਚ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਤੁਸੀਂ ਚਾਹੇ ਕਰ ਲਓ ਮੇਰਾ ਵਿਆਹ, ਪਰ ਮੈਂ ਇਹਨੂੰ ਆਪਣੇ ਨਾਲ ਲੈ ਜਾਣਾ ਹੈ। ਨਿਹਾਲ ਕੌਰ, ਕਿਉਂ ਮੇਰੀ ਸੇਵਾ ਕਰਿਆ ਕਰੂ, ਉਹ ਸੁੱਖੀ ਸਾਂਦੀ। ਮਨਜੀਤ, ਨਹੀਂ ਮਾਂ ਜੀ, ਨਹੀਂ ਮਾਂ ਜੀ ਦੀ ਸੇਵਾ ਕਰਨ ਨੂੰ ਮੈਂ ਇੱਥੇ ਰਹੂੰ, ਮਾਂ ਜੀ ਨੂੰ ਮੇਰੀ ਸੇਵਾ ਬਹੁਤ ਪਸੰਦ ਆਈ ਲੱਗਦੀ ਹੈ। ਨਿਹਾਲ ਕੌਰ, ਸੁਖਦੇਵ ਵਿਆਹ ਪੁੱਤ ਮੂੰਹ ਹੱਥ ਧੋ ਤੇ ਕੱਪੜੇ ਬਦਲ, ਥੱਕਿਆ ਹੋਵੇਗਾ, ਇੰਨਾ ਕਹਿ ਕੇ ਵਿਆਹ ਵਿੱਚ ਬੀ ਦਾ ਲੇਖਾ ਪਾ ਦਿੱਤਾ। ਫਿਰ ਅੱਗੋਂ ਦੀ ਉਹ ਕਹਿੰਦੀ ਹੈ ਬੀ ਦਾ ਲੇਖਾ ਨਹੀਂ, ਮਤਲਬ ਕਿ ਵਿਆਹ ਦਾ ਹੀ ਹਿਸਾਬ ਕਿਤਾਬ ਕਰੀ ਜਾਂਦੀ ਹੈ। ਉਹ ਕਹਿੰਦੀ ਕਿ ਮੈਂ ਵਿਆਹ ਦਾ ਨਹੀਂ ਕੜਾਹ ਦਾ ਲੇਖਾ ਪਾਇਆ, ਹਾਲੇ ਮੈਂ ਕੜਾਹ ਬਣਾਇਆ ਹੈ, ਤੁਸੀਂ ਪਹਿਲਾਂ ਉਹਨੂੰ ਖਾ ਲਓ, ਠੀਕ ਹੈ। ਤੇ ਫਿਰ ਅੱਗੋਂ ਦੀ ਉਹਨੂੰ ਕਹਿੰਦੀ ਹੈ ਕਿ ਉਹ ਬਾਹਰ ਚਲ ਜਾਂਦੀ ਹੈ ਸਟੇਜ ਤੋਂ, ਠੀਕ ਹੈ। ਤੇ ਫਿਰ ਸੁਖਦੇਵ ਨੂੰ ਮਨਜੀਤ ਕਹਿੰਦੀ ਹੈ ਕਿ ਮੈਂ ਤੁਹਾਡੇ ਲਈ ਪਾਣੀ ਗਰਮ ਰੱਖ ਦਿੱਤਾ ਹੈ ਤੇ ਤੁਸੀਂ ਪਾਣੀ ਜਿਹੜਾ ਹੈ ਤੁਸੀਂ ਵਾਸ਼ਰੂਮ ਜਾ ਕੇ ਗੁਸਲਖਾਨਾ, ਠੀਕ ਹੈ, ਗੁਸਲਖਾਨ ਨੂੰ ਵਾਸ਼ਰੂਮ ਕਹਿੰਦੇ ਨੇ, ਤੁਸੀਂ ਉੱਥੇ ਜਾ ਕੇ ਨਹਾ ਲਓ ਤੇ ਫਿਰ ਬਾਅਦ ਵਿੱਚ ਰੋਟੀ ਖਾ ਲਿਓ, ਠੀਕ ਹੈ। ਤੇ ਉਹਨੂੰ ਕਹਿੰਦੀ ਹੈ ਕਿ ਤੁਸੀਂ ਇੱਥੇ ਬਾਹਰ ਖੁੱਲੇ ਵਿੱਚ ਨਹਾਓਗੇ ਕਿ ਉਹ ਕਹਿੰਦਾ ਨਹੀਂ ਤੂੰ ਪਾਣੀ ਇੱਥੇ ਹੀ ਰੱਖ ਦੇ ਤੇ ਮੈਂ ਨਹਾ ਕੇ ਆਉਂਦਾ, ਠੀਕ ਹੈ। ਤੇ ਨਿਹਾਲ ਕੌਰ ਅੱਗੋਂ ਦੀ ਕਹਿੰਦੀ ਹੈ, ਉਹ ਸੁਖਦੇਵ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਬਹੁਤ ਜ਼ਿਆਦਾ ਰਸੋਈ ਦੇ ਵਿੱਚ ਉਹਦੀ ਖੁਸ਼ਬੂ ਆਉਂਦੀਆਂ ਨੇ। ਨਿਹਾਲ ਕੌਰ ਕਹਿੰਦੀ ਹੈ ਕਿ ਖੁਸ਼ਬੂਆਂ ਕਿਉਂ ਨਾ ਆਉਣ, ਸਾਨੂੰ ਤਾਂ ਚੰਦ ਚੜ ਗਿਆ ਹੈ ਤੇਰੇ ਆਏ ਤੇ, ਮਤਲਬ ਤੂੰ ਆਇਆ ਹੈ ਤਾਂ ਅਸੀਂ ਬਹੁਤ ਜ਼ਿਆਦਾ ਖੁਸ਼ ਹੋਏ ਹਾਂ। ਸੁਖਦੇਵ ਅੱਗੋਂ ਦੀ, ਸੁਖਦੇਵ ਦਾ ਪਾਤਰ ਚਿਤਰਨ ਵੀ ਇਹਦੇ ਵਿੱਚ ਹੈ ਕਿ ਉਹ ਆਪਣੀ ਪਤਨੀ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਵਾਲਾ ਹੈ, ਠੀਕ ਹੈ, ਮਾਂ ਦੀ ਆਗਿਆ ਦਾ ਪਾਲਣ ਕਰਨ ਵਾਲਾ। ਹਾਲਾਂਕਿ ਉਹਨੇ ਮਾਂ ਦੀ ਆਗਿਆ ਦਾ ਪਾਲਣ ਕਰਕੇ ਉਹਨੇ ਦੂਸਰਾ ਵਿਆਹ ਨਹੀਂ ਕਰਵਾਇਆ, ਬਟ ਫਿਰ ਵੀ ਉਹ ਆਪਣੀ ਮਾਂ ਨੂੰ ਬਹੁਤ ਜ਼ਿਆਦਾ ਮੰਨਦਾ ਹੈ, ਠੀਕ ਹੈ, ਮਤਲਬ ਉਹਦੀ ਆਗਿਆ ਦਾ ਪਾਲਣ ਕਰਦਾ, ਰਾਈਟ। ਤੀਸਰਾ ਪੁਆਇੰਟ ਬਣ ਸਕਦਾ ਹੈ ਆਪਣੀ ਪਤਨੀ ਦਾ ਸਨਮਾਨ ਕਰਨ ਵਾਲਾ, ਠੀਕ ਹੈ, ਜਦੋਂ ਉਹਨੂੰ ਕਹਿੰਦਾ ਹੈ, ਠੀਕ ਹੈ, ਕਿ ਜਦੋਂ ਉਹਨੂੰ ਉਹਦਾ ਨਾਮ ਲੈਂਦੀ ਹੈ ਤੇ ਫਿਰ ਉਹ ਵੀ ਉਹਨੂੰ ਮਨਜੀਤ ਜੀ ਕਹਿੰਦਾ, ਠੀਕ ਹੈ। ਸੋ ਆਪਣੀ ਪਤਨੀ ਦਾ ਸਨਮਾਨ ਕਰਨ ਵਾਲਾ ਵੀ ਹੈ, ਠੀਕ ਹੈ।
ਗੋਨੂੰ ਕਹਿੰਦੀ ਹੈ ਕਿ ਰੋਟੀ ਪੂਰੀ ਤਰ੍ਹਾਂ ਨਾਲ ਰੈਡੀ ਹੈ, ਠੀਕ ਹੈ, ਰੋਟੀ ਟੁੱਕ ਤਿਆਰ ਹੈ, ਤੁਸੀਂ ਨਹਾ ਲਓ। ਠੀਕ ਹੈ, ਫਿਰ ਸੁਖਦੇਵ ਕਹਿੰਦਾ ਹੈ ਮਨਜੀਤ ਜੀ ਕਰੋ ਕੰਮ ਤੁਸੀਂ, ਮੈਂ ਕਰ ਲੂੰ ਗੁਸਲ, ਮਤਲਬ ਮੈਂ ਆਪਣੇ ਆਪ ਹੀ ਕਰ ਲਵਾਂਗਾ ਮੈਨੇਜ। ਬਾਪੂ ਜੀ ਖੇਤੋਂ ਕਦੋਂ ਪੁਆਣਗੇ, ਹੁਣ ਉਹਦਾ ਜਿਹੜਾ ਪਿਤਾ ਹੈ ਗੁਰਦੱਤ ਸਿੰਘ, ਠੀਕ ਹੈ, ਉਹ ਕਿੱਥੇ ਗਿਆ ਹੋਇਆ ਹੈ ਖੇਤਾਂ ਵਿੱਚ ਕੰਮ ਕਰਨ ਲਈ। ਬਾਅਦ ਵਿੱਚ ਸੁਖਦੇਵ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਆਪਣੇ ਪਿਤਾ ਨੂੰ ਜਾ ਕੇ ਉੱਥੇ ਹੀ ਮਿਲ ਲਵਾਂਗਾ। ਠੀਕ ਹੈ, ਫਿਰ ਉਹਦੀ ਮਾਂ ਕਹਿੰਦੀ ਹੈ ਨਿਹਾਲ ਕੌਰ ਕਿ ਤੂੰ ਥੋੜੇ ਦਿਨਾਂ ਲਈ ਆਇਆ ਹੈ ਤੇ ਤੂੰ ਇੱਧਰ ਉੱਧਰ ਘੁੰਮੀ ਜਾ ਰਿਹਾ। ਠੀਕ ਹੈ, ਉਹਨੂੰ ਕਹਿੰਦੀ ਹੈ ਕਿ ਤੂੰ ਮੇਰੇ ਕੋਲ ਹੀ ਥੋੜੀ ਦੇਰ ਰੁਕੋ, ਆਪਣੇ ਆਪ ਹੀ ਤੇਰੇ ਪਿਤਾ ਜੀ ਖੇਤ ਤੋਂ ਆ ਜਾਣਗੇ। ਮਨਜੀਤ, ਕੋਈ ਨੀ ਮਾਂ ਜੀ, ਬਾਪੂ ਜੀ ਤਾਂ ਆਉਣ ਵਾਲੇ ਨੇ, ਉਹਨਾਂ ਦੀ ਰੋਟੀ ਦਾ ਵੀ ਵੇਲਾ ਹੁੰਦਾ ਹੋਇਆ, ਖਬਰਾਂ ਹੱਟੀ ਤੇ ਅਟਕ ਗਏ ਹੋਣ, ਹੱਟੀ ਮਤਲਬ ਦੁਕਾਨ, ਕਿਸੇ ਨਾਲ ਗੱਲੀ ਪੈ ਗਏ ਹੋਣ। ਨਿਹਾਲ ਕੌਰ, ਅੱਜ ਡਾਕੀਏ ਨੇ ਵੀ ਆਉਣਾ, ਬੀਬੀ ਦੀ ਚਿੱਠੀ ਆਈ ਕਿੰਨੇ ਚਿਰ ਦੀ, ਸੁੱਖ ਹੋ। ਮਨਜੀਤ, ਸੁੱਖ ਹੀ ਹੋ ਮਾਂ ਜੀ, ਚਿੱਠੀ ਨਾ ਆਵੇ ਤਾਂ ਸੁੱਖ ਹੀ ਹੁੰਦੀ ਹੈ। ਠੀਕ ਹੈ, ਕਲੀਅਰ ਹੈ, ਹੁਣ ਇੱਥੋਂ ਤੱਕ ਆਪਾਂ ਰੀਡ ਕਰ ਲਿਆ ਹੋਇਆ ਹੈ। ਨੈਕਸਟ ਆਪਾਂ ਜਦੋਂ ਸਾਡਾ ਪੀਰੀਅਡ ਹੋਏਗਾ ਫਿਰ ਕਰਾਂਗੇ, ਉਹਦੇ ਵਿੱਚ ਉਹਦੀ ਬੇਟੀ ਦੀ ਚਿੱਠੀ ਆਏਗੀ, ਫਿਰ ਫਾਈਨਲੀ ਉਹਨੂੰ ਜਾ ਕੇ ਅਹਿਸਾਸ ਹੋਏਗਾ ਕਿ ਮੈਂ ਜਿਹੜੀ ਆਪਣੀ ਨੂੰਹ ਨੂੰ ਐਵੇਂ ਦੂਸਰੇ ਵਿਆਹ ਦਾ ਡਰਾਵਾ ਦਿੰਦੀ ਰਹਿੰਦੀ ਹਾਂ, ਉਹਨੂੰ ਤੰਗ ਕਰਦੀ ਰਹਿੰਦੀ ਹਾਂ। ਠੀਕ ਹੈ, ਤੇ ਫਿਰ ਬਾਅਦ ਵਿੱਚ ਉਹਨੂੰ ਪਤਾ ਲੱਗਦਾ ਹੈ ਜਦੋਂ ਉਹਦੀ ਖੁਦ ਦੀ ਕੁੜੀ ਦੇ ਨਾਲ ਇਹ ਬੀਤਦੀ ਹੈ, ਫਿਰ ਉਹ ਆਪਣੀ ਨੂੰਹ ਦੇ ਕੋਲੋਂ ਉਹਦੀ ਮਨਜੀਤ ਦੇ ਕੋਲੋਂ ਉਹਦੀ ਮਾਫ਼ੀ ਮੰਗਦੀ ਹੈ। ਠੀਕ ਹੈ, ਦੈਨ ਫਿਰ ਆਪਾਂ ਕੁਸ਼ਚਨ ਆਨਸਰ ਡਿਸਕਸ ਕਰ ਲਵਾਂਗੇ। ਠੀਕ ਹੈ ਬੇਟਾ।